अस्सलाम वालेकुम दोस्तों, की हाल चाल ने जनाब। तुसी वेखदे पे अरशद अली टीवी ते मैं तुहाडा मेज़बान अरशद अली जोईया। ते जिवें कि जनाब तुहानू पता है कि मैं हर रोज़ जनाब कोशिश करना कि तुहाडे वास्ते नवीं तों नवीं वीडियो लैके आवां। ते जनाब मैं वीडियो लैके आंदा हुंना भावें जिन्ना मर्जी जनाब सफ़र करना पै जाए। तो अज जनाब अपने सबसक्राइबरां वास्ते जनाब एक झोटा लभ्या, वह जनाब तुहानू विखावांगा। वह अपना चैनल नूं करना है सबसक्राइब, तो बैल आइकॉन के बटन पर मारना हथ ताकि जनाब आने वाली वीडियो का नोटिफिकेशन पहुंचे। तो तुहाडी जनाब मनपसंद जिहड़ी शै ओह तुहानू लभदी रहे। तो कैमरामैन साहब तुहाडे अगे अपना कंड मगर खड़ोता है, अपना झोटा इहदी सवार के तसली करावनी है। इस झोटे का की हिसाब किताब है, ये सारिया गल्लां जनाब कर लांगा मालक नाल। तो लैने देने जनाब मुकद्दर हुंदे ने। अरशद अली टीवी चैनल जनाब तुहाडे वास्ते सफ़र करके तो नीली बार दे अपना ब्रांड चढ़ाउंदा, जिन्हां विचों जनाब एक अद्धी अपने अगे नीली दी भी आ जाए। तो उहदा जनाब कुछ कहा नहीं जा सकता। फिलहाल अजे तक कोई नीली दी मैं ऐसी नहीं मेरे अगे आई भी मैं एवं आख देवा भी जनाब है प्योर नीली दी है। कई चैनलों से मैं वेना वहाँ देना जनाब आ प्योर नीली दी है जी, तो फलाना है तो ढींगा है तो ओला है तो पहला है। इस झोटे का जनाब जो हिसाब किताब है, ये जो भी चीज़ है सारिया गल्ला मालक नाल करांगा। मेरा कैमरामैन जनाब तुहानू तसली नाल विखा रहा है, बाकी गल्ला कर लाँगे मालक नाल। तो इनू कैमरामैन साहब सवार कहें अगे नेड़े होकर ना तसली नाल इहदियां अखां उखां सिंघ सुंघ मूँह माँ इहदी वेल जी है पूरी विच लिया ताकि पता लगे भी इस झोटे का किन्ना कद है, किन्ना है लम्मा है, की हिसाब किताब है। ये सारिया गल्लां पुछांगे अपना मालक तू, तो तू इन विखा तो मैं कर लैना चाचे नाल गल्लां इस झोटे दियां। अस्सलाम वालेकुम चाचा जी। वालेकुम अस्सलाम। लो चाचा जी गल भी माड़ा जा ना उच्ची बोलना है ताकि अपनी आवाज़ जी वीडियो के जाती रहे। तो गल चाचा जी भी आ जो झोटा अपना कैमरे वाला विखाई जाता है, सब तो पहला मैं ये दसना है भी ये जो अपना झोटा है ये घर का है या कि खरीदया है? अपने झोटा है। अच्छा अपने आदा घर का झोटा है, ठीक हो गया जी। ये झोटे की उम्र दसो सानू भी इनकी किन्नी उम्र हो चुकी है? तकरीबन छिग्गा है। अच्छा छिग्गा हो गया, ठीक हो गया जी। तो झोटा एक घर का है, ठीक हो गया जी। बाकी इस झोटे की कोई माड़ी मोटी सानू सिफत दस सकते जी भी इनका की हिसाब किताब है, ये की इनका अपना किस नस्ल का है, की चक्कर इनका? इन्हें तो सब तो वड्डी सिफत यह है भाई इनका हर चीज सिर लत्त मतलब जो भी इसके अंग हैं ये अल्लाह ने इस तरह बनाए ने भी ये बिल मुकाबल है। इत्थे दीपालपुर हवेली पाक पतन उकाड़ा वो तुहानू इहदे नाल दा नहीं मिलेगा इंशाल्लाह। जे कोई मिलेगा तो इस तो घट ही मिलेगा, कद मिलेगा तो शक्ल नहीं मिलेगी, जे शक्ल ये जी मिलनी तो कद नहीं मिलना, ठीक हो गया जी। बाकी रहा नस्ली तौर चंगा है, मेरे घर का इनकी माँ बड़ी चंगी सी, 18-20 लीटर दुध देंदी सी, ठीक है। इन्हें अगो बच्चे खड़े ने, इनदियाँ भैन खड़ी है, एक बड़ी चंगी नस्ल दियाँ मझां ने, हर पास सोहनिया भी ने तो दुध देने वाली भी ने, ठीक हो गया जी। तो अच्छा तुसीं कहिंदे पै जे कि मैं पूरा जिहड़ा इलाका है तेरा साहिवाल पाक पतन उकाड़ा ये अपना तुसीं गाया है वेखण वास्ते भी इन्दे नाल दा कोई है? हाँ जी जी है ना। ये मैं लभदा रहा 8-10 साल झोटा भी कोई होर इस तो चंगा लभ पवे, लेकिन मैनू नहीं लभा। ये फिर अल्लाह ने देता आपे ही, मुल दा तो लभा नहीं, लेकिन ये कुदरत ने आपदे कोल कर दिता तां ये बड़ा चंगा निकलिया। बड़ा नस्ली झोटा है, सोहना है, हर पास शरीफ बड़ा है, बिल्कुल बच्चा फड़ के ले जाए किसी पुछना नहीं, ठीक हो गया जी। यानी कि तुसी कहंदे जे कि पूरा इलाका गाया है इंदे नाल दी शाय मैं नहीं तक्की पुत्र एवें है साढ़े नेड़े नेड़े नहीं हैगी, ठीक हो गया जी। तो इंदी जिहड़ी माँ तुसी कहंदे पै जे हुण तुहाडे कोल है या कोई है तुहाडे कोल? ठीक हो गया जी। वह तुसी मैनूं विखावनी है ते नाल तुसी इंदी इक भैण भी मैनूं दसी है वह भी विखावनी जे। तो इंदे विचों कोई अपना इंदे विचों कोई होर कोई जम्मे जाए बाल बच्चर होर हैगे ने? उन्होंने बच्चे ने ते जिहड़े अगे होए वह झोटियां वड्डियां वड्डियां दो एक ते तीन चार हुण मझां सोईयां ने उन्हां दे बच्चे भी हैं, ठीक हो गया जी। ये सारिया तसलियां आपां कर लांगे जनाब। चाचे का कहना है जनाब मेरे घर का झोटा है, इनकी माँ जी 18-20 लीटर दुध करती रही है, तो माँ भी खड़ोती है इनकी, इनकी जनाब अपना एक भैन खड़ोती है वह भी आपां वेख लांगे। तो बाकी दियां गल्लां जनाब चाचे नाल करदा पिया पाक पतन साहिवाल ते उकाड़ा चाचा कहंदा टुर फिर के गाया मैं, मैनू इहदे नाल दा नहीं लभ्या, लेकिन ये अल्लाह ताला की कुदरत की कमाल है कि मैनू ये झोटा जिहड़ा अपना इत्थे घरे ही जम्मिया, तो मैं इहनू पालिया साम
ਸਾਂਭਿਆ, ਮੂੰਹੋਂ ਛਿੱਗਾ ਜਨਾਬ, ਬਾਕੀ ਸਾਰੀਆਂ ਗੱਲਾਂ ਮਾਲਕ ਨਾਲ ਕਰਦਾ ਫਿਰਨਾ। ਤੇ ਇਹ ਚਾਚਾ ਜੀ, ਇਹ ਤੁਸੀਂ ਆਪਣਾ ਆਪਦਾ ਘਰੇ ਨਿਜ਼ਾਮ ਬਣਾਇਆ ਡੇਅਰੀ ਫਾਰਮ ਦਾ, ਹਾਂਜੀ, ਇਹਦਾ ਆਪਣਾ ਕੋਈ ਫਾਇਦਾ ਵੀ ਹੁੰਦਾ ਹੈ ਜਾਂ ਐਵੇਂ ਨੁਕਸਾਨ ਹੀ ਹੈ ਨਿਹਰਾ? ਮੈਨੂੰ ਤਾਂ ਇਹਨਾਂ ਨਾਲ ਮੁੱਕਦੀ ਗੱਲ ਕਿ ਅੱਲਾ ਨੇ ਇਹਦੇ 'ਚ ਬੜਾ ਕੁਛ ਦਿੱਤਾ। ਠੀਕ ਹੋ ਗਿਆ, ਹਾਂਜੀ, ਯਾਨੀ ਕਿ ਇਹਦਾ ਫਾਇਦਾ ਹੈ। ਤੇ ਇਹ ਯਾਨੀ ਕਿ ਇੱਕ ਜਗ੍ਹਾ 'ਤੇ ਤੁਸੀਂ ਮਾਲ ਬੰਨਿਆ ਹੋਇਆ, ਇੱਕ ਜਗ੍ਹਾ 'ਤੇ ਤੁਸੀਂ ਗਾਵਾਂ ਪਾਈਆਂ ਹੋਈਆਂ ਨੇ, ਨਾਲ ਬੰਦੇ ਤੁਹਾਡੇ ਕੰਮ ਕਰਦੇ ਫਿਰਦੇ ਨੇ, ਤੇ ਇਹਦਾ ਯਾਨੀ ਕਿ ਤੁਸੀਂ ਕਹਿ ਰਹੇ ਜੇ ਕਿ ਫਾਇਦਾ ਹੈ। ਇਹਦੀ ਕਿੰਨੀ ਕੁ ਆਮਦਨ ਆ ਜਾਂਦੀ ਮਹੀਨੇ ਦੀ, ਅਗਰ ਕੋਈ ਬੰਦਾ ਅਣਜਾਣ ਵੀ ਜੱਫਾ ਪਾਵੇ? ਜਿੰਨੀ ਮਿਹਨਤ ਕਰੋਗੇ। ਅੱਛਾ, ਮਿਹਨਤ ਦੇ ਸਿਰ 'ਤੇ, ਠੀਕ ਹੋ ਗਿਆ ਜੀ, ਮਿਹਨਤ ਕਰ ਲਓ ਤੇ ਆਪਣਾ ਮਿਹਨਤ ਦਾ ਫਲ ਤਾਂ ਫਿਰ ਲੱਭ ਹੀ ਜਾਂਦਾ ਜੀ। ਤੇ ਇਹ ਜਨਾਬ ਸਾਰੀ ਡਿਟੇਲ ਮਾਲਕ ਤੋਂ ਲੈ ਕੇ ਦੇ ਰਿਹਾ ਤੁਹਾਨੂੰ, ਬਾਕੀ ਇਹਦੀ ਬਾਂਹ ਜਿਹੜੀ ਹੈ ਉਹ ਵੀ ਵੇਖ ਲਾਂਗੇ, ਇਹਦੀ ਭੈਣ ਵੀ ਤੁਹਾਨੂੰ ਵਿਖਾਵਾਂਗਾ, ਤੇ ਇਹਦੇ ਵਿੱਚੋਂ ਜਿਹੜੇ ਕੋਈ ਹੋਏ ਨੇ ਉਹ ਵੀ ਜਨਾਬ ਵਿਖਾਵਾਂਗਾ। ਬਾਕੀ ਸਾਰੀਆਂ ਗੱਲਾਂ ਜਨਾਬ ਮੇਰੇ ਕੈਮਰੇ ਦੀ ਨਜ਼ਰ ਹੈ, ਐਡੇ ਕੱਦ ਵਾਲਾ ਝੋਟਾ ਜਨਾਬ, ਅਜੇ ਤੀਕਰ ਮੈਂ ਵੀ ਜਿਹੜਾ ਅੱਖਾਂ ਵੀ ਮੈਂ ਮੇਰੇ ਅੱਗੇ ਆਇਆ ਹੋਵੇ, ਲੇਕਿਨ ਨਹੀਂ ਆਇਆ। ਬਾਕੀ ਬਿੱਲੀਆਂ ਅੱਖਾਂ ਨੇ ਜਨਾਬ, ਨਿੱਕਾ ਨਿੱਕਾ ਸਿੰਘ ਰੱਖਿਆ ਹੋਇਆ ਇਹਨੇ, ਸਿਆਹ ਕਾਲਾ ਰੰਗ ਹੈ, ਅਤੇ ਘੋੜ ਆਪਣਾ ਕੈਮਰਾਮੈਨ ਸਾਹਿਬ ਇਹਦੇ ਪੈਰ ਚੈੱਕ ਕਰਾ ਵੀ ਕਿਤੇ ਕਲਮਾ ਕੁਲਮਾ ਤਾਂ ਨਹੀਂ, ਇਹਨੇ ਅੱਗੇ ਵਧਾਈਆਂ ਵਧੂਈਆਂ ਹੋਈਆਂ ਵੀ ਜਿਹੜਾ ਬੰਦਾ ਆਖੇ ਵੀ ਜਨਾਬ ਉਹ ਪੈਰ ਨਹੀਂ ਵਿਖਾਏ ਕੈਮਰੇ ਵਾਲੇ ਨੇ, ਮੇਰਾ ਖਿਆਲ ਹੈ ਵੀ ਪੈਰ ਦੀਆਂ ਕਲਮਾਂ ਵਧੀਆਂ ਹੋਈਆਂ ਸੀ। ਇਹ ਇੰਜੀ ਜਨਾਬ ਇਹਦੇ ਖੁਰ ਨੇ ਜਿਵੇਂ ਘੋੜੇ ਦੇ ਹੁੰਦੇ ਨੇ, ਬਾਕੀ ਸਾਰੀ ਡਿਟੇਲ ਵੱਖੀਆਂ ਆਂਡਾਂ ਨੇ ਇਹਦੀਆਂ ਜਨਾਬ, ਧੁੰਨੀ ਜਿਹੜੀ ਹੈ ਉਹ ਆਪਣਾ ਇਹਦੇ ਜੇ ਅਗਰ ਕੱਦ ਬਿੱਲ ਵੇਖਿਆ ਜਾਵੇ ਤਾਂ ਉਸ ਦੇ ਮੁਤਾਬਕ ਜੱਚਦੀ ਫਿਰਦੀ ਹੈ। ਕੌੜੀ ਦਾ ਜਨਾਬ ਇਹਦੇ 'ਚ ਨਿਸ਼ਾਨ ਕੋਈ ਨਹੀਂ ਹੈ, ਬਿੱਲੀਆਂ ਅੱਖਾਂ ਪਿਓਰ ਨੇ, ਕੰਨ ਜਨਾਬ ਤੁਹਾਨੂੰ ਨਜ਼ਰ ਆ ਰਹੇ ਨੇ, ਬਾਕੀ ਸਾਰੀ ਗੱਲ ਮਾਲਕ ਤੋਂ ਪੁੱਛਦਾ ਫਿਰਨਾ। ਅਤੇ ਆਪਣਾ ਇਹ ਚਾਚਾ ਜੀ, ਇਹ ਦੱਸੋ ਵੀ ਇਹ ਆਪਣਾ ਜਿਹੜਾ ਕੱਟਾ ਹੁਣ, ਤੁਸੀਂ ਕਹਿੰਦੇ ਫਿਰਦੇ ਜੇ ਕਿ ਮੈਂ ਹਰ ਸ਼ਹਿਰ ਜਾ ਕੇ ਵੇਖਿਆ ਵੀ ਜਿੱਥੇ ਵੀ ਤੁਹਾਨੂੰ ਕਿਸੇ ਦੱਸਿਆ ਕਿ ਭਾਅ ਜੀ ਇੱਧਰ ਆ ਮੇਰੇ ਨਾਲ ਕੋਲ, ਇੱਧਰ ਐਡਾ ਬੜਾ ਵੱਡਾ ਖੜਾ ਹੈ, ਤੁਹਾਨੂੰ ਵਿਖਾਵਾਂ ਮੈਂ, ਅਤੇ ਜਦੋਂ ਤੁਸੀਂ ਉੱਥੇ ਮੌਕੇ 'ਤੇ ਗਏ ਤਾਂ ਤੁਹਾਨੂੰ ਇਹਦਾ ਕੀ ਫੀਲ ਹੁੰਦਾ ਸੀ ਵੀ ਉਹ ਇਹਦੇ ਨਾਲ ਦਾ ਜਾਂ ਨਹੀਂ? ਉਹਦਿਆਂ ਜੇ ਸਿਰ ਚੰਗਾ ਹੁੰਦਾ ਤਾਂ ਲੱਤਾਂ ਚੰਗੀਆਂ ਨਹੀਂ ਸੀ ਹੁੰਦੀਆਂ। ਠੀਕ ਹੋ ਗਿਆ, ਜੇ ਲੱਤਾਂ ਚੰਗੀਆਂ ਹੁੰਦੀਆਂ ਤਾਂ ਕੱਦ ਪੂਰਾ ਨਹੀਂ ਸੀ ਹੁੰਦਾ। ਇਹਦੋਂ ਭਾਰੇ ਝੋਟੇ ਵੀ ਮੈਂ ਵੇਖੇ, ਲੇਕਿਨ ਉਹਨਾਂ ਜੋ ਕੁਛ ਇਹਦੇ ਵਿੱਚ ਸਾਰ ਚੀਜ਼ ਫਿੱਟ ਹੈ ਉਹ ਚੀਜ਼ ਨਹੀਂ ਹੈਗੀ ਸੀ। ਠੀਕ ਹੋ ਗਿਆ ਜੀ, ਹੁਣ ਗੱਲ ਇਹ ਬਾਬਾ ਜੀ ਵੀ ਇਹਦਾ ਆਪਾਂ ਕੱਦ ਦਾ ਅਗਰ ਅੰਦਾਜ਼ਾ ਲਾਈਏ ਤਾਂ ਕਿੰਨੇ ਫੁੱਟ ਕੱਦ ਦਿੰਦਾ? ਕੱਦ ਇਹਦਾ ਤਕਰੀਬਨ 6.5 ਫੁੱਟ ਹੈ। ਠੀਕ ਹੋ ਗਿਆ, 6.5 ਫੁੱਟ ਉੱਚਾ ਹੈ, ਅਤੇ ਲੰਮਾ ਕਿੰਨਾ ਕੁ ਹੋਏਗਾ? ਲੰਮਾ 8 ਫੁੱਟ ਹੈ। ਲੰਮਾ 8 ਫੁੱਟ, ਠੀਕ ਹੋ ਗਿਆ ਜੀ, ਬਾਕੀ ਹਰ ਚੀਜ਼ ਮੇਰੇ ਕੈਮਰੇ ਦੀ ਨਜ਼ਰ ਹੈ ਜਨਾਬ। ਅਤੇ ਭਾਅ ਜੀ ਇਹਨੂੰ ਉੱਥੇ ਕਿੱਲੇ 'ਤੇ ਬੰਨ੍ਹ ਦਿਓ, ਬਾਕੀ ਇਹਦੀਆਂ ਕੈਮਰਾਮੈਨ ਤਸੱਲੀਆਂ ਕਰਾ ਲਏਗਾ, ਅਤੇ ਤੁਸੀਂ ਇਹਨੂੰ ਕਿੱਲੇ 'ਤੇ ਬੰਨ੍ਹ ਦਿਓ। ਅਤੇ ਚਾਚਾ ਜੀ ਗੱਲ ਇਹ ਵੀ ਆਪਣਾ ਨਾ ਹੁਣ ਇਸ ਝੋਟੇ 'ਤੇ ਆਪਾਂ ਫਾਈਨਲ ਜਿਹੜੇ ਤੁਸੀਂ ਪੈਸੇ ਲੈਣੇ ਨਾ ਜਨਾਬ, ਉਹ ਦੱਸਣੇ ਜੇ ਐਵੇਂ ਜ਼ਿਆਦਾ ਨਹੀਂ ਵੀ ਆਪਾਂ ਫਿਰ ਵੇਖੀਏ ਫਿਰੀਏ ਵੇਹਦੇ, ਉਹ ਪੈਸੇ ਦੱਸੋ ਜਿੱਥੇ ਤੁਸੀਂ ਹੁਣ ਵੇਚਣਾ। ਆਪਾਂ ਇਹ 5 ਤੋਂ ਉੱਤੇ ਦੇਣਾ, ਘੱਟ ਨਹੀਂ ਦੇਣਾ। 5 ਤੋਂ ਉੱਤੇ ਦੇਣਾ, ਠੀਕ ਹੋ ਗਿਆ ਜੀ। ਅਗਰ 5 ਤੋਂ ਉੱਤੇ ਮਸਲਨ ਕਿੰਨਿਆਂ ਕੋ ਉੱਤੇ? 5 ਤੋਂ ਬਸ ਜੋ ਵੀ ਮਿਲ ਗਿਆ। ਠੀਕ ਹੋ ਗਿਆ ਜੀ, ਅਤੇ ਉਹਦੇ ਵਿੱਚ ਕੋਈ ਮਾੜਾ ਮੋਟਾ ਪਿਆਰ ਮੁਹੱਬਤ ਵੀ ਆਪਾਂ ਕਰਾਵਣਾ, ਕਿਉਂਕਿ ਆਖਰ ਬੰਦਿਆਂ ਨੇ ਸਫ਼ਰ ਤੋਂ ਆਉਣਾ, ਇਹਨੂੰ ਵੇਖਣ ਵੀ, ਇਹ ਜਿਹਦੇ ਨਸੀਬਾਂ 'ਚ ਹੋਇਆ ਸਫ਼ਰ ਤੋਂ ਬੰਦਾ ਆਉਂਦਾ ਹੈ, ਅਤੇ ਉਹਦੇ ਨਾਲ ਫਿਰ ਆਪਾਂ ਨੂੰ ਪਿਆਰ ਮੁਹੱਬਤ ਕਰਨਾ ਪਏਗਾ ਨਾ? ਉਹ ਵੇਖਣ, ਜੇ ਇਦੋਂ ਵੀ ਉੱਤੇ ਦਾ ਹੋਵੇ ਤਾਂ ਫਿਰ ਪਿਆਰ ਉਹਨਾਂ ਨਾਲ ਕਿਆ ਕਰਨਾ ਹੈ, ਝੋਟਾ ਤਾਂ ਵੇਖਣ। ਠੀਕ ਹੋ ਗਿਆ ਜੀ, ਅਤੇ ਇਹਦੀ ਆਪਣਾ ਹੁਣ ਜਿਹੜੀ ਇੱਥੇ ਮਾਂ ਤੁਸੀਂ ਆਉਂਦੇ ਜੇ, ਉਹ ਬੰਦਾ ਕੋਈ ਵਿਖਾ ਸਕਦਾ ਆਪਾਂ ਨੂੰ ਕੱਢ ਕੇ ਬਾਹਰ ਵੀ ਆਹ ਇਹਦੀ ਮਾਂ ਹੈ ਜਨਾਬ? ਤੋਂ ਵਿੱਚ ਖੜੀਆਂ ਨੇ, ਕੱਢਣੀਆਂ ਪੈਣਗੀਆਂ। ਅੱਛਾ, ਕੱਢਣੀਆਂ ਪੈਣਗੀਆਂ, ਠੀਕ ਹੋ ਗਿਆ ਜੀ। ਅਤੇ ਜੇ ਬੰਦਾ ਨੂੰ ਕਿਸੇ ਨੂੰ ਵਾੜ ਦਈਏ ਵੀ ਵਾਲ ਕੇ ਇੱਕ ਵਾਰੀ ਅਸੀਂ ਸਾਰੀਆਂ ਇੱਥੇ ਗੇਟ ਅੱਗੇ ਲੈ ਆਵੇ, ਅਤੇ ਇੱਥੋਂ ਹੀ ਆਪਾਂ ਵੇਖ ਲਾਂਗੇ ਵੀ ਆਹ ਇਹਦੀ ਭੈਣ ਹੈ, ਤੁਸੀਂ ਦੱਸ ਦਿਆ ਜੇ ਆਹ ਇਹਦੀ ਮਾਂ ਹੈ। ਕੈਮਰਾਮੈਨ ਸਾਹਿਬ ਇਹਦੀਆਂ ਸਵਾਰ ਕੇ ਤਸੱਲੀਆਂ ਕਰਾਈ ਜਾ, ਲੈਣੇ ਦੇਣੇ ਜਨਾਬ ਨਸੀਬ ਹੁੰਦੇ ਨੇ। ਅਰਸ਼ਦ ਅਲੀ ਟੀਵੀ ਚੈਨਲ ਜਨਾਬ ਤੁਹਾਨੂੰ ਨੀਲੀ ਬਾਰ ਦੇ ਬ੍ਰਾਂਡ ਵਿਖਾਉਂਦਾ ਹੈ। ਇਹ ਘਰ ਦਾ ਝੋਟਾ ਹੈ ਜਨਾਬ, 6 ਫੁੱਟ ਇਹਦਾ ਕੱਦ ਹੈ ਜਨਾਬ, 8 ਫੁੱਟ ਲਾਮ ਹੈ, ਅਤੇ ਬਾਕੀ ਦੀਆਂ ਗੱਲਾਂ ਸਾਰੀਆਂ ਮਾਲਕ ਤੋਂ ਪੁੱਛਦਾ ਫਿਰਨਾ। ਅਤੇ ਇਹਦੀ ਜਨਾਬ ਤੁਹਾਨੂੰ ਮੈਂ ਹਰ ਚੀਜ਼ ਵਿਖਾਵਾਂਗਾ, ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਡੇਅਰੀ ਫਾਰਮ ਬਣਾਇਆ ਹੋਇਆ, ਕੋਈ ਉਹ ਨਹੀਂ ਹੈ ਵੀ ਆਪਣਾ ਬੰਦਾ ਆਖੇ ਵੀ ਵਪਾਰੀ, ਘਰ ਦਾ ਸ਼ੌਕੀਨ ਬੰਦਾ ਹੈ ਉਹ। ਕਿਤੇ ਬਾਕੀ ਦੀਆਂ ਗੱਲਾਂ ਉਹਨੇ ਆਪਣੀਆਂ ਜਿਹੜੀਆਂ ਨੇ ਤੁਹਾਨੂੰ ਸੁਣਾ ਰਿਹਾ ਕਿ ਪੂਰਾ ਉਹਨਾਂ ਕਿਹਾ ਜੀ ਜਨਾਬ ਤੁਹਾਡਾ ਇਲਾਕਾ ਮੈਂ ਗਾਇਆ, ਲੇਕਿਨ ਮੈਨੂੰ ਇਹ ਹੀ ਇੱਦਾਂ ਹੀ ਲੱਗਾ ਕਿ ਇਹਦੇ ਨਾਲ ਨਹੀਂ ਮਿਲਦਾ ਕੋਈ ਕੱਟਾ ਵੀ। ਬਾਕੀ ਇਹਦਾ ਜੋ ਹਿਸਾਬ ਕਿਤਾਬ ਹੈ ਉਹ ਤੁਸੀਂ ਜਨਾਬ ਆਪ ਵੀ ਰੱਖਣਾ, ਅਤੇ ਮੇਰਾ ਕੰਮ ਹੁੰਦਾ ਜਨਾਬ ਤੁਹਾਨੂੰ ਚੀਜ਼ਾਂ ਲੱਭ ਕੇ ਵਿਖਾਵਣੀਆਂ, ਅਤੇ ਤੁਹਾਡਾ ਕੰਮ ਹੁੰਦਾ ਉਹਦੀ ਜੱਜਮੈਂਟ ਕਰ ਲੈਣੀ, ਅਤੇ ਬਾਕੀ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ ਮਾਲਕ ਨਾਲ। ਭਾਅ ਜੀ ਤੁਸੀਂ ਉਹ ਜਿਹੜੀਆਂ ਨਾ ਬੂਹਾ ਬੰਦ ਕਰਕੇ ਤਾਂ ਉਧਰੋਂ ਮੱਝਾਂ ਲਿਆ ਵਾਲ ਕੇ, ਅਤੇ ਮੈਂ ਆਪਣਾ ਕਰ ਲਵਾਂਗਾ ਚਾਚੇ ਨਾਲ ਗੱਲਾਂ। ਅਤੇ ਚਾਚਾ ਜੀ ਇਹ ਤੁਸੀਂ ਕਹਿੰਦੇ ਪਏ ਜਿਵੇਂ ਵੀ ਇਹਦੀ ਮਾਂ ਜਿਹੜੀ ਹੈ ਉਹ ਆਪਣਾ 18-20 ਲੀਟਰ ਦੁੱਧ ਕਰਦੀ ਰਹੀ ਹੈ, ਦੋ ਇਹਦੀਆਂ ਭੈਣਾਂ ਕੇ ਪਤਾ ਨਹੀਂ ਇੱਕ ਦੱਸੀ ਜੇ, ਅਤੇ ਇਹਦੇ ਵਿੱਚੋਂ ਜਿਹੜੇ ਜੰਮੀਆਂ ਨੇ ਉਹ ਕੱਟੀਆਂ ਵੀ ਸਾਨੂੰ ਵਿਖਾਉਣੀਆਂ ਨੇ ਕਿ ਆਹ ਜਨਾਬ ਇਹਦੇ ਵਿੱਚੋਂ ਜੰਮੀਆਂ ਨੇ, ਤਾਂ ਕਿ ਇਹਦੀ ਨਸਲ ਦਾ ਪਤਾ ਲੱਗ ਸਕੇ ਵੀ ਇਹ ਜਨਾਬ ਵਾਕਿਆ ਹੀ ਨਸਲੀ ਹੈ। ਬਾਕੀ ਜੇ ਕੋਈ ਹੋਰ ਸਿਫਤ ਦਿਓ ਤੁਸੀਂ ਮੈਨੂੰ ਦੱਸ ਦਿਓ ਇਹਦੀ। ਹਰ ਸਿਫਤ ਇਹਦੇ ਚੱਲਾਂ ਨੇ ਪਾਈ ਹੈ, ਕੁਦਰਤ ਨੇ ਇਹਨੂੰ ਹਰ ਤਰ੍ਹਾਂ ਹਰ ਪਾਸਿਓਂ ਚੰਗਾ ਬਣਾਇਆ ਹੈ।
ਕੱਦ ਵਜ਼ਨ ਲੰਬਾਈ ਚੁੜਾਈ ਸਿਰ ਅੱਖਾਂ ਲੱਤਾਂ ਕਿਸੇ ਚੀਜ਼ ਤੋਂ ਨਹੀਂ ਹੈ। ਮੈਂ ਬੜੇ ਝੋਟੇ ਵੇਖੇ ਬੜੇ ਲੱਭੇ 8-10 ਸਾਲ ਲੱਭਦਾ ਰਿਹਾ ਲੇਕਿਨ ਇੱਥੇ ਆ ਕੇ ਬਸ ਕਰ ਦਿੱਤੀ। ਬਾਕੀ ਜਿਹੜਾ ਹੈ ਟਰੱਕ 'ਚ ਲੱਦਿਆਂ ਟਰੱਕ ਨੂੰ ਦੱਸਦਾ ਕਿ ਮੈਂ ਵਿੱਚ ਖੜਾਂ, ਠੀਕ ਹੋ ਗਿਆ। ਇਹ ਨਹੀਂ ਕਿ ਵਿਹਲੀ ਗੱਡੀ ਖੜਕਦੀ ਜਾਏਗੀ, ਵਜ਼ਨ ਹੀ ਇੰਨਾ ਮਾਸ਼ਾਅੱਲਾ ਕਿ ਪਤਾ ਲੱਗ ਜਾਏਗਾ ਗੱਡੀ ਨੂੰ ਵੀ ਇਹਦੇ ਵਿੱਚ ਕੋਈ ਸ਼ੈ ਰੱਖੀ ਹੋਈ। ਠੀਕ ਹੋ ਗਿਆ ਜੀ। ਅਤੇ ਤੁਸੀਂ ਕਹਿੰਦੇ ਪਏ ਜੇ ਕਿ ਆਪਣਾ 5 ਲੱਖ ਰੁਪਈਆ ਮੁੱਲ ਲੈਂਦਾ ਮੈਂ ਕਰਦਾ ਪਿਆ, ਜੇ ਉੱਤੇ ਕੋਈ ਬੰਦਾ ਨਾਮਕ ਨਾਮ ਦੇਵੇ ਤਾਂ ਉਹਦੀ ਮਿਹਰਬਾਨੀ ਹੈ, ਅਤੇ ਜੇ ਉਹਦੇ ਵਿੱਚ ਆਪਾਂ ਪਿਆਰ ਮੁਹੱਬਤ ਕਰ ਲਾਂਗੇ ਥੋੜ੍ਹਾ ਬਹੁਤਾ। ਅਤੇ ਇਹ ਆਪਣਾ ਕੈਮਰਾਮੈਨ ਸਾਹਿਬ ਸਵਾਰ ਕੇ ਤਸੱਲੀ ਨਾਲ ਵਿਖਾ ਜਨਾਬ, ਇਹਦੇ ਇਕੱਠੇ ਦੀ ਤਸੱਲੀ ਕਰਾ ਰਿਹਾ ਅਤੇ ਆਹ ਭਾਅ ਜੀ ਸਾਰੀਆਂ ਵਾੜ ਲਿਆ ਉਰਾਂ। ਅੱਛਾ ਚਾਚਾ ਜੀ, ਤੁਹਾਨੂੰ ਕਿੰਨਾ ਅਰਸਾ ਹੋ ਗਿਆ ਇੱਥੇ ਮਾਰ ਰੱਖਿਆ? ਤਕਰੀਬਨ 15-16 ਸਾਲ ਹੋ ਗਏ। 15-16 ਸਾਲ ਹੋ ਗਏ ਨੇ, 15-16 ਸਾਲਾਂ ਦਾ ਇਹੀ ਕੰਮ ਹੈ ਆਪਣਾ? ਹਾਂਜੀ, 15-16 ਸਾਲਾਂ ਦਾ ਇਹੀ। ਠੀਕ ਹੋ ਗਿਆ ਜੀ। ਇਸ ਟਾਈਮ ਕਿੰਨਾ ਦੁੱਧ ਇਹਨਾਂ ਜਾਂ ਮੱਝਾਂ ਅਤੇ ਗਾਵਾਂ ਦਾ ਰਲਾ ਕੇ? ਤਕਰੀਬਨ 100 ਕੁ ਲੀਟਰ ਦੇ ਦੁੱਧ ਹੀ ਨੂੰ, ਬਾਕੀ 20-22 ਲੀਟਰ ਮੇਰਾ ਘਰ ਦਾ ਖਰਚ ਹੈ। ਠੀਕ ਹੋ ਗਿਆ ਜੀ। ਅਤੇ ਇਹਦੇ ਵਿੱਚ ਮੁਨਾਫਾ ਹੀ ਮੁਨਾਫਾ ਤੁਸੀਂ ਕਹਿੰਦੇ ਜੇ ਹੈ, ਜੇ ਮਿਹਨਤ ਕਰੀਏ ਤਾਂ? ਹਾਂਜੀ। ਅਤੇ ਜੇ ਮਗਰੋਂ ਲਾਈਏ ਤਾਂ ਫਿਰ ਅੱਲਾ ਦੀ ਸਪੁਰਦੀ ਹੁੰਦੀ, ਫਿਰ ਉਹ ਗਲ ਜਾਂਦੀ ਗੱਲ। ਠੀਕ ਹੋ ਗਿਆ ਜੀ। ਆਹ ਕੈਮਰਾਮੈਨ ਸਾਹਿਬਾਂ ਦੀ ਮਾਂ ਵਾਲ ਕੇ ਲਿਆਇਆ ਬੰਦਾ, ਇਹਦੀ ਮਾੜੀ ਜੀ ਝਲਕ ਕਰਵਾ ਦੇ। ਇਹ ਨਹੀਂ ਹੈ ਬਾਈ, ਇਹ ਨਹੀਂ ਹੈ, ਆਈ ਸਾਹਿਬ ਕਹਿ ਰਹੇ ਨੇ ਕੋਈ ਹੋਰ ਹੈ। ਹੋਰ ਲਿਆ ਆਪਣਾ ਦੂਸਰੀ ਲਿਆਓ ਕੱਢ ਕੇ ਭਾਅ ਜੀ, ਇਹ ਨਹੀਂ ਦੀ ਮੱਝ ਆਈ ਸਾਹਿਬ ਕਹਿ ਰਹੇ ਨੇ। ਅਤੇ ਆਹ ਵਿਖਾਓ ਜੀ, ਇੱਧਰ ਘੁਮਾ ਕੇ ਥੋੜ੍ਹੀ ਜਿਹਾ ਡੇਅਰੀ ਆਪਣਾ ਆਈ ਸਾਹਿਬ ਨੂੰ ਬਣਾਈ ਹੋਈ ਹੈ। ਆਹ ਜਨਾਬ ਤੁਹਾਨੂੰ ਵਿਖਾ ਰਿਹਾ, ਅਤੇ ਆਹ ਕੈਮਰਾਮੈਨ ਸਾਹਿਬ ਸਵਾਰ ਕੇ ਤਸੱਲੀ ਨਾਲ ਵਿਖਾ, ਇਹ ਘਰ ਦੇ ਵਿੱਚ ਹੀ ਜਨਾਬ ਉਹਨਾਂ ਨੇ ਨਿਜ਼ਾਮ ਰੱਖਿਆ ਹੋਇਆ। ਅਤੇ ਬਾਕੀ ਉਹਨਾਂ ਦਾ ਕਹਿਣਾ ਹੈ ਕਿ ਜਨਾਬ ਜੇ ਮਿਹਨਤ ਕਰੀਏ ਤਾਂ ਫਲ ਵੀ ਲੱਭਦਾ ਅਤੇ ਮੁਨਾਫਾ ਵੀ ਹੈ। 100 ਲੀਟਰ ਦੁੱਧ ਇਸ ਟਾਈਮ ਉਹ ਦੇ ਰਹੇ ਨੇ ਦੋਧੀਆਂ ਨੂੰ, ਅੱਗੇ ਪਿੱਛੇ ਆ ਰਹੀਆਂ ਨੇ। ਅਤੇ ਇੱਥੋਂ ਆਪਣਾ ਆਹ ਜਿਹੜੀ ਆਪਣਾ ਚਾਚਾ ਜੀ ਦੀਆਂ ਜਿਹੜੀਆਂ ਨਾਲ ਆਪਣੀਆਂ ਭੈਣਾਂ, ਉਹਨਾਂ ਵੀ ਇਸ਼ਾਰਾ ਕਰ ਦਿਓ ਤੇ ਕੈਮਰੇ ਵਾਲਾ ਉੱਥੇ ਲਾ ਲਾ ਇਹਦੀ ਭੈਣ ਉਰਲੀ। ਆਹ ਜਿਹੜੀ ਉਹਨਾਂ ਵੇਂਦੀ ਖੜੀ ਆਪਣੇ ਕੈਮਰਾਮੈਨ ਸਾਹਿਬ ਉਗਾਲੀ ਕਰ ਰਹੀ ਚੋਟੀ ਇਹਦੀ ਭੈਣ ਹੈ। ਠੀਕ ਹੋ ਗਿਆ ਜੀ। ਤੇ ਇਹਦੀ ਜਿਹੜੀ ਮਾਂ ਹੈ ਉਹ ਕਿੱਧਰ ਤੁਸੀਂ ਪਰਾਂ ਗਈ ਚਲੀ ਪਿੱਛੇ? ਠੀਕ ਹੋ ਗਿਆ, ਬੰਦਾ ਤੋਂ ਮਾਲ ਨਹੀਂ ਕਾਬੂ ਆਉਣਾ, ਇੱਥੇ ਹੀ ਠੀਕ ਹੋ ਗਿਆ ਜੀ। ਅਤੇ ਇਹਦੇ ਵਿੱਚੋਂ ਜਿਹੜੀ ਕੋਈ ਕੱਟੀ ਕੁੱਟੀ ਪੈਦਾ ਹੋਈ ਹੈ ਉਹ ਵੀ ਵਿਖਾਓ। ਆਹ ਸਮ ਪਰਲੇ ਬਾਨੇ ਖੜੀ, ਇਹ ਦੇਖਦੀ ਪਈ। ਆਹ ਠੀਕ ਹੋ ਗਿਆ ਜੀ, ਕੱਟੀ ਇਹ ਜਿਹੜੀ ਵੇਖਦੀ ਪਈ ਉਹ ਪਰ ਛੋਟੀ ਕੱਟੀ ਜਿਹੜੀ। ਠੀਕ ਹੋ ਗਿਆ ਜੀ। ਅਤੇ 5 ਲੱਖ ਦੇ ਰੁਪਈਆ ਤੁਸੀਂ ਕਹਿੰਦੇ ਜੇ ਅਸੀਂ ਮੁੱਲ ਕਰਦੇ ਪਏ ਹਾਂ, ਅਤੇ ਇਹਦੇ ਵਿੱਚ ਅਗਰ ਕੋਈ ਬੰਦਾ ਮਿਹਰਬਾਨੀ ਕਰੇ ਅਤੇ ਨਾਮਕ ਨਾਮ ਦੇਵੇ ਤਾਂ ਦੇ ਸਕਦਾ, ਲੇਕਿਨ ਪਿਆਰ ਮੁਹੱਬਤ 5 'ਚ ਕਰਾਂਗਾ। ਠੀਕ ਹੋ ਗਿਆ ਜੀ। ਅਤੇ ਵਿਖਾਓ ਜੀ ਆਖਰੀ ਵਾਰੀ ਝੋਟਾ ਜਨਾਬ, ਲੈਣੇ ਦੇਣੇ ਜਨਾਬ ਨਸੀਬ ਹੁੰਦੇ ਨੇ। ਅਰਸ਼ਦ ਅਲੀ ਟੀਵੀ ਚੈਨਲ ਜਨਾਬ ਤੁਹਾਨੂੰ ਨੀਲੀ ਬਾਰ ਦੇ ਬ੍ਰਾਂਡ ਵਿਖਾਉਂਦਾ ਅਤੇ ਆਪਣੇ ਸਬਸਕ੍ਰਾਈਬਰਾਂ ਵਾਸਤੇ ਜਨਾਬ ਮਿਹਨਤ ਕਰਦਾ ਅਤੇ ਸਫ਼ਰ ਕਰਕੇ ਜਨਾਬ ਚੀਜ਼ਾਂ ਵਿਖਾਉਂਦਾ। ਐਵੇਂ ਕਦੇ ਨਹੀਂ ਵਿਖਾਈ ਰੱਖੀਆਂ ਵੀ ਜਨਾਬ ਐਵੇਂ ਹੀ ਵਿਖਾਈ ਰੱਖਾਂ, ਉੱਥੇ ਇੱਕੇ ਜਗ੍ਹਾ 'ਤੇ ਫਿਰਦਾ ਰਹਾਂ, ਕਿਉਂਕਿ ਇੱਕੇ ਜਗ੍ਹਾ ਤੋਂ ਮਾਲ ਅਗਰ ਆਪਾਂ ਲਈਏ ਤਾਂ ਫਿਰ ਜਨਾਬ ਆਪਾਂ ਨੂੰ ਮੰਡੀਆਂ ਦੇ ਮਾਲ ਹੀ ਲੱਭਦੇ ਨੇ, ਘਰਾਂ ਦੇ ਵਿੱਚੋਂ ਚੀਜ਼ਾਂ ਨਹੀਂ ਲੱਭਦੀਆਂ। ਅਤੇ ਜੇ ਘਰਾਂ 'ਚੋਂ ਲੈਣੀਆਂ ਆਉਣ ਤਾਂ ਅਰਸ਼ਦ ਅਲੀ ਟੀਵੀ ਚੈਨਲ ਦਾ ਜਨਾਬ ਵਿਜ਼ਿਟ ਕਰਨਾ ਤੁਸੀਂ, ਅਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਵੀ। ਅਤੇ ਜਨਾਬ ਆਪਣੀ ਮੈਂ ਉਮੀਦ ਕਰਾਂਗਾ ਕਿ ਮੇਰੀ ਅੱਜ ਵਾਲੀ ਵੀਡੀਓ ਜਨਾਬ ਤੁਹਾਨੂੰ ਪਸੰਦ ਆਵੇਗੀ। ਮੇਰੀ ਅਗਲੀ ਜਿਹੜੀ ਵੀਡੀਓ ਜਨਾਬ ਆਉਣ ਵਾਸਤੇ ਉਹਦਾ ਜਨਾਬ ਚੈਨਲ ਨੂੰ ਕਰਨਾ ਸਬਸਕ੍ਰਾਈਬ, ਅਤੇ ਬੈੱਲ ਆਈਕਾਉਨ ਦੇ ਬਟਨ 'ਤੇ ਵੀ ਮਾਰ ਲੈਣਾ ਜਨਾਬ ਨਿੱਕਾ ਜਿਹਾ ਹੱਥ, ਤਾਂ ਕਿ ਜਨਾਬ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ। ਅਤੇ ਆਪਣਾ ਆਈ ਸਾਹਿਬ ਲਾਉਂਦੇ ਨੇ ਮਾੜਾ ਜਿਹਾ ਹੱਥੇ ਦਾ ਕੱਦ ਦਾ ਵੀ ਪਤਾ ਲੱਗੇਗਾ, ਅਤੇ ਅੱਗੇ ਤਾਂ ਮੁੰਡਾ ਖਲੋਤਾ ਰਿਹਾ ਤਾਂ ਉਹ ਤਾਂ ਥੱਲੇ ਹੀ ਜਾਂਦੇ ਫਿਰਦਾ ਰਿਹਾ। ਅਤੇ ਆਹ ਆਪਣਾ ਆਈ ਸਾਹਿਬ ਵਿਖਾਉਂਦੇ ਨੇ ਅਤੇ ਇਹਨੂੰ ਚੈੱਕ ਕਰਾ ਲੈ, ਅਤੇ ਬਾਕੀ ਇਹਦੀਆਂ ਜਨਾਬ ਸਾਰੀਆਂ ਸਿਫਤਾਂ ਤੁਹਾਨੂੰ ਲੈ ਦਿੱਤੀਆਂ ਨੇ। ਉਹਨਾਂ ਦੇ ਘਰ ਦਾ ਜੰਮ ਪਾਲੇ ਜਨਾਬ, ਕੋਈ ਉਹ ਨਹੀਂ ਹੈ ਵੀ ਜਿਹੜਾ ਉਹਨਾਂ ਨੇ ਆਖਿਆ ਹੋਵੇ ਖਰੀਦਿਆ ਫਰੀਦਿਆ, ਬਾਕੀ ਹਰ ਸ਼ਾਇਦ ਤੁਹਾਨੂੰ ਇਹਦੀ ਮਾਲਕ ਤੋਂ ਲੈ ਦਿੱਤੀ ਹੈ। ਅਤੇ ਵੀਡੀਓ ਨੂੰ ਜਨਾਬ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਵੀ ਤੁਹਾਨੂੰ ਪਹੁੰਚੇ। ਉਹਦੇ ਵਾਸਤੇ ਚੈਨਲ ਨੂੰ ਵੀ ਕਰਨਾ ਜਨਾਬ ਸਬਸਕ੍ਰਾਈਬ, ਅਤੇ ਬੈੱਲ ਆਈਕਾਉਨ ਦੇ ਬਟਨ 'ਤੇ ਵੀ ਮਾਰਨਾ ਹੱਥ, ਤਾਂ ਕਿ ਜਨਾਬ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ ਅਤੇ ਤੁਸੀਂ ਉਹ ਵੀਡੀਓ ਵੇਖਦੇ ਰਹੋ। ਅਤੇ ਦੋਸਤੋ, ਉਮੀਦ ਕਰਾਂਗਾ ਕਿ ਅੱਜ ਵਾਲੀ ਵੀਡੀਓ ਜਨਾਬ ਤੁਹਾਨੂੰ ਪਸੰਦ ਆਵੇਗੀ। ਮਿਲਾਂਗੇ ਜਨਾਬ ਅਗਲੀ ਵੀਡੀਓ ਦੇ ਵਿੱਚ। ਅੱਲਾ ਹਾਫਿਜ਼। ਪਾਕਿਸਤਾਨ ਜ਼ਿੰਦਾਬਾਦ। ਆ ਜਾਓ ਭਾਈ ਸਾਹਿਬ, ਹਾਂਜੀ ਕਰੋ ਕਰੋ, ਸਹੀ ਕੰਮ ਹੋ ਗਿਆ ਅਸੀਂ।